मित्र सैनमीत दे कहानी संग्रह लाम दी कहानी है शनाखत। साहिब दा हुक्म मिलदियां ही बघेल सिंह नूं हत्थां पैरां दी पै गई। उहदा 35 सालां दा तजर्बा आखदा सी अफसर कदे मुख नूं याद नहीं करदे, जरूर उस तों कोई गलती हो गई है, पर की गलती हो गई इहो उहदी अकल दे खाने च नहीं आ रहा। उहदी नींद तां पहलां ही हराम होई पई सी, महीने दी हड़ताल कोई घट नहीं हुंदी, फिर अजय शैलरां च जिन्हां दी पहुँच सीधी मुख्यमंत्री तक होवे। हड़ताल कादी शुरू हुई सी, बघेल सिंह दी जेब ते ग्रह चढ़िया सी, आने बहाने नित नवा अफसर आ टपकदा, जिवें इत्थे लगी अग उहनां बिना बुझी नहीं सकदी। काजू बदामां ते मुर्गे विस्कियां दा इंतजाम करदे करदे उहदी टिंड गंजी हो गई सी, ते उधरों थाने पब नहीं सी पैंदा, कुर्सी ते बैठे तां खर्चा निकले। इस तों वध फिकर उहनूं अपणे मन दा सी, जिहड़ा मजदूर रैलियां च हुंदे नित दे भाषण सुन सुन डोल गया सी। 15 साल पहलां वी उहदा मन इसे तरह डोलिया सी, ते उहने खतरनाक अखवां दे 3 नक्सलीए थाणियों भजा दित्ते सन। उहनां नूं इंटरोगेट करदा करदा उह खुद ही बदल गया सी। पिछों सस्पेंड होण ते बहाली लई इस साल दफ्तरां दे धक्के खाण च उहनूं कोई रंज नहीं सी होया। उहनां चों 2 दे पुलिस मुकाबले च मारे जाण पिछों जदों उहनूं बहाली दे ऑर्डर मिले सन, उस समय जरूर उहदे हथ कंबे सन ते मल्लो मली अखां सिम आईआं सन। उहनूं कई वार भुलेखा पिया सी जिवें उस अंदर धुड़ धुड़ी पैदा करन वाले मजदूर नेता दे नक्श बच रहण वाले तीसरे नक्सलीए नाल मिलदे जुलदे सन। उह कदे बहुता पुलिस दे खिलाफ वी नहीं बोलिया, नहीं तां बहुते नेतावां दा नज़ला पुलिस ते चढ़दा सी। अपने आप ते अपनी वर्दी नाल पैदा हुंदी जा रही नफरत उहनूं घुण वांग खाण लगी सी। उहनूं तां इन्हां आर्थिक ते मानसिक परेशानियां ने घट बेचैन नहीं सी कर रख्या कि उपरों किसी होर मुसीबत का पहाड़ टुटन का सुनेहा मिलन वाला सी। इस नवी मुसीबत की जड़ उहनूं अपना मुंशी लगता सी। मुंशी थाने की माँ हुंदा है, थाने का सारा इंतजाम उन्हें अपनी अकल के सिर पर चलाना हुंदा है, पर इस पुठी मत वाले ने सगों सारी ताणी उलझा दी। उहदा फर्ज सी वह रीडर तो सारे वेरवे लैंदा, साहब ने थानेदार नूं क्यों बुलाया, कोई शिकायत तां नहीं है, जे है तां शिकायत दा पता ठिकाणा पुछदा, ते बघेल सिंह दे आउण तों पहलां ही शिकायती नूं बुला के उहदी तसल्ली कर दिंदा। इस डुन ने जी हजूर कह के टैलीफोन मत्था टेक दिता जावे साहिब दे फोन चों निकल पैणा सी। उहनूं कोई पता नहीं रीडर दी आवाज़ तलक सी जां नरम, उहनूं दफ्तर बुलाया जां कोठी, हुण उह किस भड़ुए तों पुछे भी साहिब नूं उहदी की लोड़ है। हैरान परेशान बघेल सिंह स्थिति दा जायज़ा लैण लगा। सब तों पहलां उहने बाहर बैठिया पंचायतां टालियां, थाने का दरवाजा बंद करवा के हवालातां ते बैरकां च बंद मुस्तविआं नूं कतार च खड़ा लिया। उहदियां पारखू अखां ने इक इक दे चेहरे ते उभरदे हाव भावां दे अर्थ कढ़ने शुरू कीते। नत्थू सांसी, गेलू बाजीगर, भाना मजबी, मीता चमार, इन्हां विचों किहदी मजाल है साहिब कोल शिकायत तां कि उहदी कोठी भी फड़क जावे। अगले पल पंचायत इलैक्शनां लई धूड़ां पुटदियां जीपां दे हारन उहदे कन्नां च गूंजे। ਇਹ ਸਾਂਸੀ ਬਾਜ਼ੀਗਰ ਤਾਂ ਹਰ ਪਾਰਟੀ ਦੇ ਵੋਟ ਬੈਂਕ ਹਨ, ਇਹੋ ਜਿਹੇ ਦਿਨਾਂ 'ਚ ਹਰ ਕੋਈ ਇਹਨਾਂ ਦੀਆਂ ਲਾਲਾਂ ਚੱਟਦਾ ਹੈ। ਇੱਕ ਨੂੰ ਫੜੋ 20 ਲੀਡਰ ਥਾਣੇ ਆ ਟਪਕਦੇ ਨੇ, ਕੀ ਪਤਾ ਕੋਈ ਮੁਫਤ ਦੀ ਵਾਹਵਾ ਖੱਟਣ ਲਈ ਸਾਹਿਬ ਕੋਲ ਪੁੱਜ ਗਿਆ ਹੋਵੇ। ਪੁਲਿਸ ਜਾਂ ਪਟਵਾਰੀ ਨਾਲ ਟੱਕਰ ਲੈਣਾ ਇੱਕ ਖੂੰਡਾਂ ਦੇ ਲੀਡਰਾਂ ਦਾ ਚੋਣ ਮੈਨੂਫੈਸਟੋ ਹੁੰਦਾ ਹੈ। ਇਹੋ ਜਿਹੇ ਖਤਰਨਾਕ ਮਾਹੌਲ 'ਚ ਕੁੱਟ ਕੁੱਟ ਕੇ ਬੰਦਿਆਂ ਨੂੰ ਥਾਣੇ ਬਹਾਈ ਰੱਖਣਾ ਕਿੱਥੋਂ ਦੀ ਅਕਲਮੰਦੀ ਸੀ? ਉਹਨੇ ਝੂਠੀਆਂ ਸੱਚੀਆਂ ਸਹੁੰਆਂ ਖਵਾਈਆਂ, ਨੱਕ ਨਾਲ ਲਕੀਰਾਂ ਕਢਾਈਆਂ, ਇੱਕ ਇੱਕ ਕਰਕੇ ਸਭ ਤੋਂ ਖਹਿੜਾ ਛੁਡਾ ਲਿਆ। ਉਹਨਾਂ ਦੀ ਰਿਹਾਈ ਦਰਸ਼ਨ ਹੌਲਦਾਰ ਅਤੇ ਸ਼ਿਵਜੀ ਥਾਣੇਦਾਰ ਦੇ ਸੱਪ ਵਾਂਗ ਲੜ ਗਈ। ਨੱਥੂ ਨੇ 4 ਚੋਰੀਆਂ ਮੰਨੀਆਂ ਸੀ, ਗੋਲੂ ਨੇ ਸਰਦਾਰਾਂ ਦਾ ਨਰਮਾ ਚੁਗਿਆ ਸੀ, ਭਾਨੇ ਅਤੇ ਮੀਤੇ ਨੇ ਚਮਾਰਾਂ ਦੀ ਨੂੰਹ ਨਾਲ ਮੂੰਹ ਕਾਲਾ ਕੀਤਾ ਸੀ। ਇਹਨਾਂ ਵਿੱਚੋਂ ਕਿਸੇ ਦਾ ਵੀ ਵਾਰਸ ਉਹਨਾਂ ਦੇ ਮੱਥੇ ਨਹੀਂ ਲੱਗਿਆ। ਛਿੱਤਰਪੌਲਾ ਉਹਨਾਂ ਨੇ ਕੀਤਾ, ਤਫਤੀਸ਼ ਉਹਨਾਂ ਦੀ, ਥਾਣੇਦਾਰ ਨੂੰ ਕੋਈ ਹੱਕ ਨਹੀਂ ਉਹਨਾਂ ਦੇ ਬਿਨਾਂ ਪੁੱਛੇ ਮੁਲਾਜ਼ਮਾਂ ਨੂੰ ਛੱਡ ਦੇਵੇ। ਉਹਨਾਂ ਦੀਆਂ ਲਾਲ ਪੀਲੀਆਂ ਅੱਖਾਂ ਦਾ ਬਘੇਲ ਸਿੰਘ 'ਤੇ ਕੋਈ ਅਸਰ ਨਹੀਂ ਸੀ। ਉਹ SHO ਸੀ ਜੋ ਠੀਕ ਸਮਝੇ ਕਰੇ, ਉਹਨੂੰ ਕੌਣ ਰੋਕ ਸਕਦਾ? ਥਾਣਾ ਖਾਲੀ ਕਰਕੇ ਉਹ ਵਾਇਰਲੈਸ ਸੈੱਟ ਉੱਤੇ ਜਾ ਬੈਠਾ। ਸਾਹਿਬ ਦੇ ਸਭ ਠਿਕਾਣਿਆਂ 'ਤੇ ਤਾਰ ਖੜਕਾਈ, ਨਾ ਉਹ ਵਫ਼ਾਦਾਰ ਦੋਸਤਾਂ ਰਾਹੀਂ ਬਘੇਲ ਸਿੰਘ ਨੇ ਪੁੱਛ ਪੜਤਾਲ ਕੀਤੀ। ਕਿਸੇ ਨੂੰ ਵੀ ਇਸ ਖਿਲਾਫ਼ ਕਿਸੇ ਸ਼ਿਕਾਇਤ ਜਾਂ ਅਰਜ਼ੀ ਪੱਤਰ ਦੀ ਸੂਹ ਨਹੀਂ ਸੀ, ਪਰ ਉਹਦੀ ਤਸੱਲੀ ਨਹੀਂ ਸੀ ਹੋਈ। ਪੁਲਿਸ ਮਹਿਕਮਾ ਸੱਚੀ ਗੱਲ ਆਪਣੇ ਬਾਪ ਨੂੰ ਵੀ ਨਹੀਂ ਦੱਸਦਾ। ਪੁੱਛ ਪੜਤਾਲ ਕਰਦਿਆਂ ਕਰਦਿਆਂ ਸ਼ਾਮ ਦੇ 7 ਵੱਜ ਗਏ। ਸਾਹਿਬ ਦਾ ਦਫ਼ਤਰ ਆਉਣ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ।
ਉਹਨੇ ਕੋਠੀ ਦੀ ਅਰਦਲੀ ਦੀ ਡਿਊਟੀ ਲਾਈ। ਜਦੋਂ ਵੀ ਸਾਹਿਬ ਕੋਠੀ ਆਵੇ ਤੁਰੰਤ ਵਾਇਰਲੈਸ 'ਤੇ ਇਤਲਾਹ ਦੇਵੇ। ਸ਼ੈਲਰ 'ਚ ਫੋਨ ਕੀਤਾ, ਗੱਡੀ ਤਿਆਰ ਸੀ। ਟੈਟ ਫੈਟ ਹੋ ਕੇ ਉਹ ਅਰਦਲੀ ਦੇ ਸੁਨੇਹ ਦੀ ਉਡੀਕ ਕਰਨ ਲੱਗਾ। 3 ਦਿਨ ਪਹਿਲਾਂ ਹੀ ਉਹ ਸਾਹਿਬ ਨੂੰ ਮਿਲ ਕੇ ਆਇਆ ਸੀ। ਬੜਾ ਖੁਸ਼ ਸੀ, ਉਹਦੀ ਤਰੱਕੀ ਦੀਆਂ ਗੱਲਾਂ ਕਰਦਾ ਸੀ। ਹੁਣ ਕਿਹੜਾ ਸੱਪ ਸੌਂ ਗਿਆ ਜੋ ਨਾਰਾਜ਼ ਹੋਇਆ ਬੈਠਾ। ਉਹਦਾ ਤਫਤੀਸ਼ੀ ਦਿਮਾਗ ਸਾਹਿਬ ਦੀ ਨਾਰਾਜ਼ਗੀ ਦੇ ਕਾਰਨ ਲੱਭਣ ਲੱਗਾ। ਸਾਹਿਬ ਕੋਲ ਸਭ ਤੋਂ ਵੱਧ ਪਹੁੰਚ ਢਾਣੀ ਵਾਲੇ ਭਾਊਆਂ ਦੀ ਹੈ। ਉਹ ਵਜ਼ੀਰ ਸਾਹਿਬ ਦੇ ਖਾਸ ਬੰਦੇ ਹਨ ਅਤੇ ਪੁਲਿਸ ਮਹਿਕਮਾ ਉਹਨਾਂ ਦੇ ਅਧੀਨ ਹੈ। ਪਹਿਲੇ ਦਿਨ ਹੀ ਉਹਨਾਂ ਦੀ ਸਿਫਾਰਿਸ਼ ਸਾਹਿਬ ਰਾਹੀਂ ਅੱਪੜ ਗਈ ਸੀ। ਗੋਲੀ ਕਿਹਦੀ, ਗਹਿਣੇ ਕਿਹਦੇ, ਵਜ਼ੀਰ ਸਾਹਿਬ ਦੀ ਸਿਫਾਰਿਸ਼ ਉਹਨੇ ਖਿੜੇ ਮੱਥੇ ਕਬੂਲੀ। ਉਹ ਦਿਨ ਅਤੇ ਆਹ ਦਿਨ ਬਘੇਲ ਸਿੰਘ ਦੀ ਕੀ ਮਜਾਲ, ਉਹ ਭਾਊਆਂ ਨੂੰ ਡੋਡੇ ਵੇਚਣੋਂ ਰੋਕੇ। ਇੱਕ ਵਾਰ ਭੁੱਲ ਭੁਲੇਖੇ ਸਟਾਫ ਵਾਲਿਆਂ ਨੇ ਭੁੱਕੀ ਦਾ ਟਰੱਕ ਜ਼ਰੂਰ ਫੜ ਲਿਆ ਸੀ। ਵਜ਼ੀਰ ਸਾਹਿਬ ਦਾ ਇਸ਼ਾਰਾ ਮਿਲਦੀ ਭਰਿਆ ਭਰਾਇਆ ਟਰੱਕ ਖੁਦ ਉਹਨਾਂ ਦੇ ਵਿਹੜੇ ਖੜ੍ਹਾ ਕਰਕੇ ਆਇਆ ਸੀ। ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਟਰੱਕ ਦੀ ਲੇਬਰ ਦੇ 2 ਭਾਈਆਂ ਅਤੇ 10-10 ਕਿਲੋ ਡੋਡਿਆਂ ਦੇ ਕੇਸ ਬਣਾਤੇ, ਉਹ ਵੀ ਭਾਊਆਂ ਦੀ ਰਜਾਮੰਦੀ ਨਾਲ। ਅਤੇ ਭਾਈਆਂ ਦਾ ਕੀ ਹੈ, ਭਾਈਆਂ ਦਾ ਕੀ ਹੈ, ਕਿੱਟ ਚੁੱਕੋ 100 ਨਿਕਲਦੇ ਆ ਅਤੇ ਉਹਨਾਂ ਦੀ ਛੁੱਟੀ ਕਰਕੇ ਉਹਨਾਂ ਹੋਰ ਰੱਖ ਲੈ। ਉਹ ਤੋਂ ਬਾਅਦ ਸਭ ਅੱਛਾ ਸੀ, ਮੁੜ ਕਦੇ ਉਹਨੇ ਭਾਊਆਂ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਕਬੂਤਰ ਵਾਂਗ ਅੱਖਾਂ ਮਿੱਟੀ ਰੱਖੀਆਂ, ਨਹੀਂ ਤਾਂ ਜਿਸ ਹਿਸਾਬ ਨਾਲ ਡੋਡੇ ਵਿਕਦੇ ਸੀ ਉਹਦਾ 10,000 ਰੁਪਏ ਦਾ ਮਹੀਨਾ ਵੱਟ 'ਤੇ ਸੀ। ਭਾਊਆਂ ਨੂੰ ਉਸ ਵਰਗਾ ਥਾਣੇਦਾਰ ਨਹੀਂ ਮਿਲ ਸਕਦਾ ਅਤੇ ਨਾਲੇ ਹਾਲੇ ਰਾਤੀ ਤਾਂ ਉਹ ਹਮ ਪਿਆਲਾ ਹੋ ਕੇ ਗਏ ਨੇ। ਇਹ ਭਾਊਆਂ ਦਾ ਕੰਮ ਨਹੀਂ, ਹੋ ਸਕਦਾ ਜਥੇਦਾਰ ਗਿਆ ਹੋਵੇ। ਆਨੇ ਬਾਨੀ ਅਫਸਰਾਂ ਦੀ ਕੋਠੀ ਗੇੜਾ ਮਾਰਨਾ ਲੀਡਰਾਂ ਦਾ ਕੰਮ ਹੁੰਦਾ। ਅਖੇ ਹੇਠਲੇ ਮੁਲਾਜ਼ਮਾਂ 'ਤੇ ਰੋਹਬ ਰਹਿੰਦਾ, ਕੋਈ ਹੋਰ ਕੰਮ ਨਾ ਨਿਕਲਿਆ ਤਾਂ ਕਿਸੇ ਨਾ ਕਿਸੇ ਦੀ ਸ਼ਿਕਾਇਤ ਹੀ ਕਰ ਦਿਓ। ਆਪਣੇ ਵੱਲੋਂ ਉਹਨੇ ਜਥੇਦਾਰ ਨੂੰ ਕਦੇ ਸ਼ਿਕਾਇਤ ਕਰਨ ਦਾ ਮੌਕਾ ਨਹੀਂ ਦਿੱਤਾ। ਜਥੇਦਾਰ ਨੇ ਦੂਰੋਂ ਨੇੜੇ ਦੇ ਰਿਸ਼ਤੇਦਾਰਾਂ ਦੀ ਸਿਫਾਰਿਸ਼ ਕੀਤੀ। ਝੱਟ ਉਹਨੇ ਉਹ ਸਿਪਾਹੀ ਨੂੰ ਨਾਇਬ ਕੋਟ ਲਾ ਦਿੱਤਾ। 25 ਰੁਪਏ ਰੋਜ਼ ਦਾ DATA, ਉਤਲਾ ਠਾ ਠੱਪਾ ਅੱਡ, ਕੋਈ ਪਹਿਰਾ ਨਹੀਂ, ਕੋਈ ਭੱਜ ਨੱਠ ਨਹੀਂ, ਛੁੱਟੀ ਨਾਲ ਛੁੱਟੀ। ਉਹ ਨਿਕੰਮੇ ਤੋਂ ਜੇ ਇਹ ਸਭ ਕੁਝ ਸੰਭਾਲਿਆ ਨਾ ਗਿਆ ਤਾਂ ਉਹਦਾ ਕੀ ਕਸੂਰ। ਭਲਾ ਮਾਨਸ ਜੱਜ ਦੇ ਨਾਂ 'ਤੇ ਹੀ ਪੈਸੇ ਖਾਣ ਲੱਗਾ। ਅਫਸਰਾਂ ਦਾ ਹੁਕਮ ਵਜਾ ਕੇ ਉਹਨੇ ਇੱਕ ਦਿਨ ਹੀ ਸਿਪਾਹੀ ਨੂੰ ਪਹਿਰੇ 'ਤੇ ਖੜਾਇਆ ਸੀ ਕਿ ਜਥੇਦਾਰ ਨੇ ਗੇੜੇ 'ਤੇ ਗੇੜੇ ਬੰਨ੍ਹ ਦਿੱਤੇ। ਰੂਲਿੰਗ ਪਾਰਟੀ 'ਚ ਜਥੇਦਾਰ ਦੀ ਪੁਜ਼ੀਸ਼ਨ ਵੇਖਦਿਆਂ ਉਹਨੇ ਅਫਸਰਾਂ ਦੀ ਨਾਰਾਜ਼ਗੀ ਦਾ ਮੁੱਲ ਲੈ ਲਈ, ਪਰ ਜਥੇਦਾਰ ਨੂੰ ਨਾਰਾਜ਼ ਨਹੀਂ ਕੀਤਾ। ਬੇਸ਼ਰਮੀ ਦਾ ਮਾਰਿਆ ਮੁੜ ਉਹ ਜੱਜ ਦੇ ਮੱਥੇ ਨਹੀਂ ਲੱਗ ਸਕਿਆ। ਅਗਲਾ ਕੁਰਸੀ 'ਤੇ ਬੈਠਾ ਧਾੜ ਧਾੜ ਉਹਦੇ ਖਿਲਾਫ਼ ਲਿਖੀ ਜਾ ਰਿਹਾ। ਜੇ ਫਿਰ ਵੀ ਜਥੇਦਾਰ ਨਾਰਾਜ਼ ਹੈ ਤਾਂ ਉਹਦੀ ਮਰਜ਼ੀ। ਜਥੇਦਾਰ ਤਾਂ ਪਾਕਿਸਤਾਨ ਗਿਆ ਹੋਇਆ। ਪਿਛਲੇ ਹਫ਼ਤੇ ਉਹਦਾ ਭਰਾ ਵਗਾਰ 'ਚ ਡੋਡਿਆਂ ਦੀਆਂ ਬੋਰੀਆਂ ਲੈਣ ਆਇਆ, ਉਹਨੂੰ ਦੱਸ ਕੇ ਤਾਂ ਗਿਆ ਸੀ। ਜਦੋਂ ਦਾ ਨਵਾਂ ਕਾਨੂੰਨ ਬਣਿਆ ਅਫੀਮ ਡੋਡਿਆਂ ਦੇ ਭਾਅ ਅਸਮਾਨੀ ਜਾ ਲੱਗੇ ਨੇ। ਸੀਰੀਆਂ ਪਾਲੀਆਂ ਦਾ ਇਹਨਾਂ ਬਿਨਾਂ ਸਰਦਾ ਨਹੀਂ। ਸਾਹਿਬ ਨੂੰ ਸਲੂਟ ਉਹ ਜਥੇਦਾਰ ਦੇ ਜਾਣ ਤੋਂ ਬਾਅਦ ਹੀ ਤਾਂ ਮਾਰ ਕੇ ਆਇਆ। ਉਹਨੂੰ ਜੱਜ ਦੀ ਨਾਰਾਜ਼ਗੀ ਦਾ ਵੀ ਘੱਟ ਫਿਕਰ ਨਹੀਂ ਸੀ। ਇਕੱਲਾ ਬਘੇਲ ਸਿੰਘ ਕੀ ਕਰੇ, ਹੜਤਾਲ ਨੇ ਉਹਦੀ ਭੂਤਨੀ ਭੁਲਾ ਰੱਖੀ ਹੈ। ਵਜ਼ੀਰ ਦੇ ਦੌਰੇ 'ਚੋਂ ਇੰਨਾ ਉਲਝ ਗਿਆ ਕਿ ਮੀਟਿੰਗ 'ਤੇ ਜਾਣ ਲਈ ਜੱਜ ਨੂੰ ਕਾਰ ਵੀ ਨਾ ਘੱਲ ਸਕਿਆ। ਉਹਦੀ ਸਾਹਿਬ ਨਾਲ ਯਾਰੀ ਹੈ, ਕਦੇ ਇਕੱਠੇ ਟ੍ਰੇਨਿੰਗ ਕਰਦੇ ਰਹੇ ਨੇ। ਕਦੇ ਉਹ ਨਾ ਸਾਹਿਬ ਦੇ ਕੰਨ 'ਚ ਫੂਕ ਮਾਰ ਆਇਆ ਹੋਵੇ, ਉਹ ਜੱਜ ਨੂੰ ਕਿਵੇਂ ਸਮਝਾਵੇ। ਵਗਾਰਾਂ ਕਰਨ ਵਾਲਾ ਇਕੱਲਾ ਹੈ, ਪਾਉਣ ਵਾਲੇ ਵੀ ਫਿਰ ਹੱਥਾਂ 'ਤੇ ਸਰੋਂ ਜਮਾ ਦਿੰਦੇ। ਸਾਰਾ 1/2 ਘੰਟਾ ਪਹਿਲਾਂ ਤਾਂ ਸੁਨੇਹਾ ਮਿਲਿਆ ਸੀ। ਸੁਨੇਹਾ ਮਿਲਦਿਆਂ ਉਹਨੇ ਸਾਰੇ ਸਟਾਫ ਨੂੰ ਗੱਡੀਆਂ ਫੜਨ ਭੇਜ ਦਿੱਤਾ। ਉਹਨੂੰ ਕੁਰਸੀ 'ਤੇ ਬੈਠੇ ਨੂੰ ਕੀ ਪਤਾ, ਸਿਪਾਹੀ ਦਾ ਮੂੰਹ ਟੈਕਸੀ ਸਟੈਂਡ ਵੱਲ ਹੁੰਦਿਆਂ ਹੀ ਸਟੈਂਡ ਖਾਲੀ ਹੋ ਜਾਂਦਾ। ਵਗਾਰਾਂ ਕਰਦੇ ਕਰਦੇ ਸਭ ਹੰਭੇ ਪਏ ਨੇ। ਪੁਲਿਸ ਮਹਿਕਮਾ ਕਿਹੜਾ ਇਹਨਾਂ ਨਾਲ ਲਿਹਾਜ਼ ਕਰਦਾ, ਜਦੋਂ ਤਾਂ ਕੋਈ ਫਸ ਜਾਏ ਫੀਸ ਲਏ ਬਿਨਾਂ ਨਹੀਂ ਛੱਡਦਾ। ਅਤੇ 1 ਦਿਨ ਲਈ ਗਿਆ ਅਫਸਰ, 3 ਦਿਨ ਮੁੜਦਾ ਨਹੀਂ। ਹਾਲੇ ਤਾਂ ਟਰੱਕਾਂ ਵਾਲਿਆਂ ਦਾ ਸਿਆਪਾ ਹੀ ਨਹੀਂ ਸੀ ਮੁੱਕਿਆ। ਟੈਕਸੀ ਵਾਲਿਆਂ ਨਾਲ ਪੰਗਾ ਲੈ ਕੇ ਉਹਨੇ ਲਾਈਨ ਹਾਜ਼ਰ ਤਾਂ ਨਹੀਂ ਸੀ ਹੋਣਾ। ਸਾਰੇ ਸ਼ੈਲਰਾਂ ਅਤੇ ਫੈਕਟਰੀਆਂ 'ਚ ਫੋਨ ਖੜਕਾ ਲਿਆ ਸੀ। ਸਾਰੇ ਮੁੱਖ ਮੰਤਰੀ ਨੂੰ ਮਿਲਣ ਲਈ ਡੈਪੂਟੇਸ਼ਨ ਲੈ ਕੇ ਗਏ ਸੀ। ਇਹੋ ਜਿਹੇ ਹਾਲਤਾਂ ਵਿੱਚ ਜੇ ਉਹ ਗੱਡੀ ਨਹੀਂ ਘੱਲ ਸਕਿਆ ਤਾਂ ਉਹਦਾ ਕੀ ਕਸੂਰ। ਅਤੇ ਜਿਹੜਾ ਅਹਿਸਾਨ ਬਘੇਲ ਸਿੰਘ ਨੇ ਜੱਜ ਦੇ ਕੀਤਾ, ਉਹ ਇੰਨੀ ਜਲਦੀ ਭੁੱਲਣ ਵਾਲਾ ਤਾਂ ਨਹੀਂ। ਝੋਟੇ ਦੀ ਸਿਰ ਅਰਗੀ, 15 ਕਿੱਲੇ ਜ਼ਮੀਨ ਅਤੇ ਜੱਜ ਦੇ ਰਿਸ਼ਤੇਦਾਰ ਦਾ ਕਬਜ਼ਾ, ਉਹੀ ਕਰਾ ਗਿਆ। ਕੋਈ ਹੋਰ ਹੁੰਦਾ 20-30 ਹਜ਼ਾਰ ਲੈ ਕੇ ਦੜ ਵੱਟ ਜਾਂਦਾ, ਪਰ ਉਹਨੇ ਆਪਣੇ ਰਸੂਖ ਨਾਲ 3 ਟੋਲੀਆਂ ਬਦਮਾਸ਼ਾਂ ਦੀਆਂ ਬਾਹਰੋਂ ਮੰਗਵਾਈਆਂ। 4 ਵਾਰ ਫਾਇਰਿੰਗ ਕੀਤੀ। ਭੁੱਖੇ ਭਾਣਿਆਂ ਨੇ 15 ਦਿਨ ਖੇਤ 'ਚ ਤੰਬੂ ਗੱਡੀ ਰੱਖੇ। ਹੁਣ ਲੱਖਾਂ ਰੁਪਏ ਦੀ ਫਸਲ ਹੁੰਦੀ ਹੈ। ਉਹਨੇ ਕਦੇ ਬੁਰੀ ਕਣਕ ਦੀ ਲੰਗਰ ਲਈ ਵੀ ਨਹੀਂ ਮੰਗੀ। ਉਸ ਸਮੇਂ ਤਾਂ ਸਾਰੀ ਉਮਰ ਕੰਮ ਆਉਣ ਦੇ ਵਾਅਦੇ ਕਰਦਾ ਸੀ, ਹੁਣ ਜਾਇਆ ਵੀ? ਜਿਹਦਾ ਜੀ ਕਰਿਆ ਪੁਲਿਸ ਰਿਮਾਂਡ ਲੈ ਆਉਂਦਾ, ਜਿੱਥੇ ਦਿਲ ਆਇਆ ਜ਼ਮਾਨਤ ਕਰਾ ਦਿੱਤੀ। ਸਾਰੇ ਇਖਤਿਆਰ ਬਘੇਲ ਸਿੰਘ ਨੂੰ ਦੇਣ ਵਾਲਾ ਜੱਜ ਮਾੜੀ ਜਿਹੀ ਗੱਲ 'ਤੇ ਉਹਦੀ ਸ਼ਿਕਾਇਤ ਨਹੀਂ ਕਰ ਸਕਦਾ। ਸਾਹਿਬ ਦੇ ਅਰਦਲੀ ਦਾ ਕੋਈ ਮੈਸੇਜ ਨਹੀਂ ਆਇਆ। ਥਾਣੇ ਦਾ ਲਾਂਗਰੀ ਸੁਨੇਹੇ 'ਤੇ ਸੁਨੇਹਾ ਘੱਲ ਰਿਹਾ ਸੀ।
ਖਾਣਾ ਖਾਣ ਵਾਲਾ ਇਕੱਲਾ ਬਘੇਲ ਸਿੰਘ ਹੀ ਰਹਿੰਦਾ ਸੀ। ਬਘੇਲ ਸਿੰਘ ਦੁਬਿਧਾ 'ਚ ਸੀ। ਰੋਟੀ ਖਾਣ ਤੋਂ ਪਹਿਲਾਂ ਇੱਕ ਦੋ ਪੈੱਗ ਮਾਰਨੇ ਜ਼ਰੂਰੀ ਸੀ। ਜੇ ਉਹਨੇ ਘੁੱਟ ਪੀ ਲਈ ਤਾਂ ਸਾਹਿਬ ਦੇ ਕਿਵੇਂ ਪੇਸ਼ ਹੋਏਗਾ। ਘੜੀ ਦੇਖੀ 9 ਵੱਜ ਗਏ, ਘੰਟੇ ਦਾ ਸਫ਼ਰ। ਰਾਤ ਦੇ 10 ਵਜੇ ਸਾਹਿਬ ਦੀ ਕੋਠੀ ਜਾਣ ਦੀ ਕੋਈ ਤੁੱਕ ਨਹੀਂ ਸੀ। ਕੁਰਸੀ ਛੱਡ ਕੇ ਉਹਨੇ ਥਾਣੇ ਦਾ ਰਾਊਂਡ ਲਾਇਆ। ਚਾਰੇ ਪਾਸੇ ਭਾਂ ਭਾਂ ਹੋ ਰਹੀ ਸੀ। ਹਵਾਲਾਤ ਅਤੇ ਬੈਰਕਾਂ ਸਭ ਖਾਲੀ ਸਨ। ਦਰਵਾਜ਼ੇ ਅੱਗੇ ਖੜ੍ਹਾ ਸੰਤਰੀ ਉੰਘ ਰਿਹਾ ਸੀ। ਚਾਹ ਦੇ 2 ਕੱਪਾਂ ਤੋਂ ਬਿਨਾਂ ਉਹਨੂੰ ਸਵੇਰ ਦਾ ਕੁਛ ਵੀ ਨਸੀਬ ਨਹੀਂ ਸੀ ਹੋਇਆ। ਫਿਰ ਵੀ ਭੁੱਖ ਕੋਹਾਂ ਦੂਰ ਸੀ। ਲਾਂਗਰੀ ਨੂੰ ਖਾਣਾ ਕੁਆਟਰ ਪਹੁੰਚਾਉਣ ਦਾ ਹੁਕਮ ਸੁਣਾ ਕੇ ਉਹ ਕੁਆਟਰ ਵੱਲੋਂ ਤੁਰ ਪਿਆ। ਜਦੋਂ ਭੁੱਖ ਚਮਕੇਗੀ ਆਪੇ ਖਾ ਲਏਗਾ। ਜਗਦੇਵ ਦੇ ਕੁਆਟਰ 'ਤੇ ਲਟਕਦਾ ਸੇਰ ਦਾ ਜੰਦਾ ਵੇਖ ਕੇ ਉਹਦਾ ਦਿਲ ਇੱਕ ਵਾਰ ਫਿਰ ਧੜਕਿਆ। ਜਿਸ ਦਿਨ ਤੋਂ ਉਹਨੇ ਜਗਦੇਵ ਦੇ ਖਿਲਾਫ਼ ਰੋਜ਼ ਨਾਮਚੇ 'ਚ ਰਪਟ ਲਿਖੀ ਸੀ, ਉਸੇ ਦਿਨ ਤੋਂ ਉਖੜਿਆ ਰਹਿੰਦਾ ਸੀ। ਉਹ ਖੁਦ ਕਿਹੜਾ ਖੁਸ਼ ਹੋਇਆ ਸੀ। ਸਾਰੀ ਉਮਰ 'ਚ ਉਹਨੇ ਕਦੇ ਕਿਸੇ ਦੇ ਖਿਲਾਫ਼ ਇੱਕ ਅੱਖਰ ਨਹੀਂ ਸੀ ਲਿਖਿਆ। ਇਸ ਵਾਰੀ ਉਹਦੀ ਮਜਬੂਰੀ ਸੀ। ਕੋਈ ਉਹਦੇ ਨਾਂ 'ਤੇ 500-400 ਖਾ ਲਏ ਤਾਂ ਚਲੋ ਖਾ ਲਏ, 15,000 ਤਾਂ ਬਰਦਾਸ਼ਤ ਨਹੀਂ ਹੁੰਦੇ। ਭਲੇ ਮਾਨਸ ਨੇ ਇੱਕ ਕਤਲ ਦੇ ਕੇਸ 'ਚ ਪੂਰੇ 20,000 ਲੈ ਕੇ 5 ਹੀ ਉਹਦੇ ਪੱਲੇ ਪਾਇਆ। ਮਰਨ ਵਾਲਾ ਗਰੀਬੜਾ ਜਿਹਾ ਸੀ। ਇਹ ਸੋਚ ਕੇ ਉਹਨੇ 5 ਹੀ ਕਬੂਲ ਕਰ ਲਿਆ। ਨਾਲੇ ਉਹਨਾਂ ਦਾ ਘਰ ਮੁਲਜ਼ਮ ਪਾਰਟੀ ਤੋਂ ਪੂਰਾ ਹੋ ਗਿਆ ਸੀ ਅਤੇ ਮੁਦਈ ਦਾ ਦਿਲ ਟਿਕਾਉਣ ਲਈ ਉਹਨੇ 5,000 ਲਈ ਹੀ ਹਾਂ ਕਰਤੀ। ਚੋਰੀ ਯਾਰੀ ਵਾਂਗ ਰਿਸ਼ਵਤ ਵੀ ਨਹੀਂ ਚੁੱਕਦੀ ਹੁੰਦੀ। ਤੁਰਦੀ ਤੁਰਦੀ ਗੱਲ ਉਸ ਤੱਕ ਕੱਪੜ ਗਈ ਅਤੇ ਜੇ ਜਗਦੇਵ ਦੇ ਖਿਲਾਫ਼ ਨਾ ਲਿਖਦਾ ਤਾਂ ਹੋਰ ਕੀ ਕਰਦਾ, ਕੱਲ੍ਹ ਨੂੰ ਕਿਸੇ ਹੋਰ ਨੂੰ ਮੂੰਹ ਪੈਂਦਾ। DSP ਦੇ ਵਿੱਚ ਪੈਣ ਨਾਲ ਗੱਲ ਆਈ ਗਈ ਹੋ ਗਈ। ਸ਼ਰਾਬ ਦੇ ਠੇਕੇਦਾਰ ਤੋਂ ਮਿਲਣ ਲਈ ਵਾਲੇ ਮਹੀਨੇ 'ਚੋਂ ਉਹਦਾ ਹਿੱਸਾ ਬੰਦ। ਹੌਲੀ ਹੌਲੀ ਬਘੇਲ ਸਿੰਘ ਦੇ ਪੈਸੇ ਪੂਰੇ ਹੋ ਜਾਣੇ ਸੀ। ਉਹਦੇ ਮਨ ਦੀ ਮੈਲ ਸ਼ਾਇਦ ਧੋਤੀ ਨਹੀਂ ਸੀ ਗਈ। ਕੱਲ੍ਹ ਦਾ ਗੈਰ ਹਾਜ਼ਰ ਸੀ, ਜ਼ਰੂਰ ਉਹਨੇ ਕੰਡੇ ਬੀਜੇ ਹੋਣਗੇ, ਨਾਲੇ ਚੋਰ ਨਾਲੇ ਚਤਰਾਈ। ਡਿਪਟੀ ਤੋਂ ਉੱਪਰ ਦੀ ਉਹ ਸਾਹਿਬ ਕੋਲ ਜਾਣ ਦੀ ਹਿੰਮਤ ਨਹੀਂ ਕਰ ਸਕਦਾ। ਫਿਰ ਹੋਰ ਕਿਹੜੀ ਆਫਤਾ ਪਈ ਵੀ ਸਾਹਿਬ ਨੂੰ ਉਹਦੇ ਦਰਸ਼ਨ ਦੀ ਲੋੜ ਪੈ ਗਈ। ਚੱਲ ਜੋ ਹੋਊ ਦੇਖੀ ਜਾਊ, ਪੁਲਿਸ ਦੀ ਨੌਕਰੀ ਹੈ, ਬੁਰੀਆ ਬਿਸਤਰਾ ਗੋਲ ਹੀ ਰਹਿੰਦਾ ਅਤੇ ਜਦੋਂ ਹੁਕਮ ਹੋਇਆ ਚੁੱਕ ਕੇ ਅਗਲੀ ਥਾਂ ਵੱਧ ਤੋਂ ਵੱਧ ਲਾਈਨ ਹਾਜ਼ਰੀ ਕਰ ਦਿਓ, ਮੂੰਹ 'ਚ ਤਾਂ ਨਹੀਂ ਪਾਲੂ। ਸੋਚਦਿਆਂ ਬਘੇਲ ਸਿੰਘ ਨੇ ਮਨ ਨੂੰ ਤਸੱਲੀ ਦਿੱਤੀ ਅਤੇ ਵਰਦੀ ਲਾ ਕੇ ਕੀਲੀ 'ਤੇ ਟੰਗ ਦਿੱਤੀ। ਲਾਂਗਰੀ ਤਾਜ਼ੇ ਪਾਣੀ ਦਾ ਜੱਗ ਨਮਕੀਨ ਅਤੇ ਗਲਾਸ ਮੇਜ਼ 'ਤੇ ਸਜਾ ਗਿਆ। ਬਘੇਲ ਸਿੰਘ ਨੇ ਪਹਿਲੇ ਤੋੜ ਦੀ ਸ਼ਰਾਬ ਦਾ ਇੱਕ ਵੱਡਾ ਸਾਰਾ ਪੈਗ ਅੰਦਰ ਸੁੱਟਿਆ। ਫਿਕਰਾਂ ਤੋਂ ਖਹਿੜਾ ਛੁਡਾਉਣ ਲਈ ਆਪਣੇ ਸ਼ਾਨਦਾਰ ਅਤੀਤ ਵੱਲ ਝਾਕਣ ਲੱਗਾ। ਉਹਨਾਂ ਦੇ ਘਰ ਭੰਗ ਭੁੱਜਦੀ ਸੀ ਜਦੋਂ ਸਿਪਾਹੀ ਭਰਤੀ ਹੋਇਆ। ਤਰੱਕੀ ਕਰਦਾ ਕਰਦਾ ਉਹ ਥਾਣੇਦਾਰ ਬਣਿਆ। ਥਾਣੇਦਾਰ ਵੀ ਕੋਈ ਲੱਲੂ ਪੱਲੂ ਨਹੀਂ, ਪੂਰਾ ਮੰਨਿਆ ਪਰ ਮੰਨਿਆ ਥਾਣੇਦਾਰ। ਆਪਣੀ ਦਲੇਰੀ ਦੇ ਸਿਰ 'ਤੇ ਉਹਨੇ ਵਧੀਆ ਤੋਂ ਵਧੀਆ ਥਾਣੇ ਕੱਟੇ। ਪੈਸੇ ਮੀਂਹ ਵਾਂਗ ਵਰਸੇਦੇ ਰਹੇ। ਕਿਹੜਾ ਦਿਨ ਸੀ ਜਿਸ ਦਿਨ ਉਹਨੇ 5,000-4,000 ਦੇ ਨੋਟ ਬੋਝੇ 'ਚ ਨਹੀਂ ਪਾਏ? ਉਹਨੇ ਤੰਗੀ ਤੁਰਸ਼ੀ ਦੇ ਦਿਨ ਦੇਖੇ ਸਨ, ਇਸ ਲਈ ਬਾਕੀ ਥਾਣੇਦਾਰਾਂ ਵਾਂਗ ਪੈਸੇ ਬੈਤਲਾਂ ਪਿੱਛੇ ਨਹੀਂ ਗਵਾਏ। ਇੱਕ ਇੱਕ ਕਰਕੇ 30 ਕੇਲਿਆਂ ਦਾ ਫਾਰਮ ਬਣਾਇਆ, ਵਿੱਚ 2 ਮੋਟਰਾਂ ਫਿੱਟ ਕਰਾਈਆਂ। ਕੁੜੀ ਕੈਨੇਡਾ ਵਿਆਹੀ ਗਈ, ਮੁੰਡਾ ਸਿਪਾਹੀ ਭਰਤੀ ਹੋ ਗਿਆ। ਆਪੇ ਹੌਲੀ ਹੌਲੀ ਥਾਣੇਦਾਰ ਬਣ ਜਾਓ। ਸਾਰੇ ਪਿੰਡ 'ਚ ਬੱਲੇ ਬੱਲੇ ਆ, ਸਾਰੀ ਉਮਰ ਵਿਹਲਾ ਬੈਠਾ ਰਹੇ ਤਾਂ ਵੀ ਖਾਧਾ ਪੀਤਾ ਨਹੀਂ ਮੁੱਕਦਾ। ਪੈਸਿਆਂ ਦਾ ਖਿਆਲ ਆਉਂਦੇ ਹੀ ਉਹਦਾ ਧਿਆਨ ਵਿਸਾਖੇ ਵੱਲੋਂ ਕਾਗਜ਼ 'ਚ ਲਪੇਟ ਕੇ ਫੜਾਏ 5,000 ਦੇ ਬੰਡਲ ਵੱਲ ਚਲਾ ਗਿਆ। ਉਹਨੇ ਪੈਂਟ 'ਚੋਂ ਬੰਡਲ ਕੱਢਿਆ ਅਤੇ ਨੋਟ ਗਿਣਨੇ ਸ਼ੁਰੂ ਕੀਤੇ। ਉਸ ਕੰਜਰ ਦਾ ਕੀ ਹੈ, 5-4 ਨੋਟ ਘੱਟ ਪਾ ਦੇਵੇ, ਪਿੱਛੋਂ ਦੰਦ ਕੱਢ ਕੇ ਹੀ ਕਰਨੀ ਹੈ। ਨੋਟ ਪੂਰੇ ਸਨ। ਥੱਬਾ ਨੋਟਾਂ ਦਾ ਦੇਖ ਕੇ ਉਹਦਾ ਚਿਹਰਾ ਗੁਲਾਬ ਵਾਂਗ ਖਿੜ ਉੱਠਿਆ। ਕਿੰਨੇ ਦਿਨਾਂ ਬਾਅਦ ਉਹਨੇ ਪੈਸੇ ਦਾ ਮੂੰਹ ਦੇਖਿਆ ਸੀ, ਨਹੀਂ ਤਾਂ ਜਦੋਂ ਦੀ ਹੜਤਾਲ ਸ਼ੁਰੂ ਹੋਈ ਸੀ ਲਗੋ ਲੱਗ ਗਈ ਸੀ। ਹੜਤਾਲ ਅਤੇ ਫਿਰ ਸਾਹਿਬ ਦਾ ਖਿਆਲ ਆਉਂਦਿਆਂ ਹੀ ਉਹਦਾ ਸਵਾਦ ਕਿਰਕਰਾ ਹੋ ਗਿਆ। ਕਿਧਰੇ ਇਸ ਕੇਸ ਵਾਲੇ ਉਹਨੂੰ ਯਕੀਨ ਸੀ, ਉਹਨੇ ਇਸ ਕੇਸ 'ਚ ਪੈਸੇ ਲੈ ਕੇ ਕੋਈ ਗਲਤੀ ਨਹੀਂ ਕੀਤੀ। ਸੀਰੀ ਅਤੇ ਜ਼ਿਮੀਂਦਾਰ ਦੋਹਾਂ ਨੇ ਰਲ ਕੇ ਭੱਠੀ ਲਾਈ ਸੀ। ਪਰਚਾ ਭਾਵੇਂ ਇਕੱਲੇ ਸੀਰੀ 'ਤੇ ਦਿੱਤਾ, ਜ਼ਿਮੀਂਦਾਰ ਨੂੰ ਛੱਡਿਆ ਤਾਂ ਨਹੀਂ। ਉਹਨੂੰ ਸਾਰੀ ਗੱਲ ਸਮਝਾਈ ਹੋਈ ਹੈ। 2-4 ਦਿਨਾਂ 'ਚ ਹੀ ਗੱਲ ਆਈ ਗਈ ਹੋਜੂ, ਫਿਰ ਉਹ ਆਪਣੇ ਘਰ 'ਤੇ ਬਘੇਲ ਸਿੰਘ ਆਪਣੇ। ਬਘੇਲ ਸਿੰਘ ਨੇ ਦਿਲ ਖੋਲ੍ਹ ਕੇ ਉਹਦੇ ਫਾਇਦੇ ਕੀਤੇ। ਜੇ ਛੋਟਾ ਮੋਟਾ ਕੇਸ ਵੀ ਬਣਾ ਦਿੰਦਾ, ਨਾਲੇ ਉਹਦਾ ਲਾਇਸੈਂਸ ਜਾਂਦਾ, ਨਾਲੇ ਨੰਬਰਦਾਰੀ ਖੁੱਸ ਜਾਂਦੀ। ਸਰਪੰਚੀ ਦੇ ਸੁਪਨੇ ਲੈਂਦਾ ਲੈਂਦਾ ਜੇਲ੍ਹ ਦੀ ਹਵਾ ਖਾਣ ਲੱਗਦਾ। ਸੀਰੀ ਨੂੰ ਵੀ ਕੀ ਨੁਕਸਾਨ ਹੋਇਆ, ਉਹਨੂੰ ਬਘੇਲ ਸਿੰਘ ਨੇ ਛੋਟੀ ਭੱਠੀ ਦਾ ਲਾਰਾ ਲਾਇਆ ਹੋਇਆ। ਵਕੀਲ ਦੀ ਫੀਸ ਜ਼ਿਮੀਂਦਾਰ ਤੋਂ ਦਵਾਤੀ, ਥੋੜ੍ਹਾ ਮੋਟਾ ਖਰਚ ਵੀ ਦਵਾਤਾ। ਉਸ ਵਕਤ ਤਾਂ ਚੌੜਾ ਹੋ ਕੇ ਭੱਠੀ ਦਾ ਮਾਲਕ ਬਣ ਬੈਠਾ ਸੀ, ਪਰ ਇਹ ਗੱਲ ਤਾਂ 4 ਵਜੇ ਸਿਰੇ ਚੜ੍ਹੀ ਸੀ ਅਤੇ ਫੋਨ ਆਇਆ ਕੋਈ 2-2:30 ਵਜੇ। ਉਸ ਸਮੇਂ ਤਾਂ ਇਸ ਕੇਸ ਦਾ ਨਾਂ ਨਿਸ਼ਾਨ ਵੀ ਨਹੀਂ ਸੀ। ਧਿਆਨ ਉਸੇ ਪਾਸੇ ਮੁੜ ਜਾਣ 'ਤੇ ਬਘੇਲ ਸਿੰਘ ਨੇ 2-4 ਕਰਾਰੀਆਂ ਗਾਲਾਂ ਆਪਣੇ ਕਮਜ਼ੋਰ ਮਨ ਨੂੰ ਕੱਢੀਆਂ। ਝੋਟੇ ਕੋਟਾ ਖਵਾਉਣ ਵਾਲਾ ਥਾਣੇਦਾਰ ਫੋਨ ਤੋਂ ਹੀ ਡਰੀ ਜਾ ਰਿਹਾ। ਵੱਡੇ ਵੱਡੇ ਸਮਗਲਰਾਂ ਅਤੇ ਬਦਮਾਸ਼ਾਂ ਦਾ ਬੀਜ ਨਾਸ ਕਰਕੇ ਹੌਲਦਾਰੀਆਂ ਲੈਣ ਵਾਲਾ ਬਘੇਲ ਸਿੰਘ
ਚਮਾਰਾਂ ਜਥੇਦਾਰਾਂ ਅਤੇ ਹੌਲਦਾਰਾਂ ਦੀ ਧੌਂਸ ਵੀ ਨਹੀਂ ਝੱਲ ਸਕਦਾ। ਇੱਕ ਹੋਰ ਵੱਡਾ ਸਾਰਾ ਪੈਗ ਅੰਦਰ ਸੁੱਟਿਆ, ਰੋਟੀ ਦੀਆਂ ਦੋ ਕੁ ਬੁਰਕੀਆਂ ਮੱਲੋ ਮੱਲੀ ਅੰਦਰ ਧੱਕ ਕੇ ਉਹ ਬਿਸਤਰੇ 'ਚ ਜਾ ਘੁਸਿਆ। ਸੋਚਾਂ ਦੇ ਘੋੜਿਆਂ ਨੂੰ ਚੜ੍ਹਦੀ ਕਲਾ ਵੱਲ ਦੜਾਉਂਦਾ ਉਹ ਸੌਣ ਦੇ ਯਤਨ ਕਰਨ ਲੱਗਾ। ਇੱਕ ਦੋ ਵਾਰੀ ਅੱਖ ਝਪਕੀ, ਕਦੇ ਉਹ ਸਾਹਿਬ ਦੇ ਪੇਸ਼ ਹੋ ਰਿਹਾ ਹੁੰਦਾ, ਕਦੇ ਥਾਣੇਦਾਰ ਦੀਆਂ ਮਿੰਨਤਾਂ ਕਰ ਰਿਹਾ ਹੁੰਦਾ, ਕਦੇ ਜੱਜ ਦੀ ਕਚਹਿਰੀ ਦੇ ਬਾਹਰ ਖੜ੍ਹਾ ਆਪਣੀ ਵਾਰੀ ਦੀ ਉਡੀਕ ਕਰਦਾ, ਕਦੇ ਟਰੱਕਾਂ ਵਾਲੇ ਉਹਦਾ ਜਲੂਸ ਕੱਢਦੇ ਹੈ ਅਤੇ ਕਦੇ ਟੈਕਸੀਆਂ ਵਾਲੇ ਧਰਨਾ ਦੇ ਹੀ ਬੈਠੇ ਦਿਖਾਈ ਦਿੰਦੇ। ਪਾਸੇ ਮਾਰਦਿਆਂ ਸਵੇਰ ਦੇ 5 ਵੱਜ ਗਏ। ਘਬਰਾਹਟ ਕਾਰਨ ਉਹ ਰੱਜ ਕੇ ਸੌਂ ਨਾ ਸਕਿਆ ਅਤੇ ਨਾ ਹੀ ਰੱਜ ਕੇ ਖਾ ਸਕਿਆ। ਸਾਰੀ ਰਾਤ ਇਕੱਲਾਪਨ ਉਹਨੂੰ ਵੱਢ ਵੱਢ ਖਾਂਦਾ ਰਿਹਾ। ਜਦੋਂ ਤੋਂ ਹੜਤਾਲ ਸ਼ੁਰੂ ਹੋਈ ਸੀ ਉਹਨੂੰ ਖਾਣਾ ਛੱਡਣਾ ਔਖਾ ਹੋ ਗਿਆ ਸੀ। ਦੋਵੇਂ ਧਿਰਾਂ ਪੁਲਿਸ 'ਤੇ ਔਖੀਆਂ ਸਨ। ਲੇਬਰ ਦੁਖੀ ਸੀ। ਪੁਲਿਸ ਨੇ ਉਹਨਾਂ ਦੇ ਲੀਡਰ ਬਿਨਾਂ ਮਤਲਬ ਜੇਲ੍ਹ ਭੇਜਤੇ। ਮਾਲਕ ਦੁਖੀ ਸਨ। ਪੁਲਿਸ ਚੁੱਪ ਬੈਠੀ ਸੀ। 4 ਦਿਨ ਕੁਟਾਪਾ ਚੜ੍ਹ ਜਾਏ ਤਾਂ 5ਵੇਂ ਦਿਨ ਆਪੇ ਹੜਤਾਲ ਖੁੱਲ੍ਹ ਜਾਏ। ਬਘੇਲ ਸਿੰਘ ਪੁੱਛਦਾ ਸੀ ਇਕੱਲੀ ਪੁਲਿਸ ਕੀ ਕਰੇ। ਮਸਲਾ ਪੂਰੀ ਤਰ੍ਹਾਂ ਰਾਜਨੀਤਿਕ ਬਣ ਗਿਆ ਸੀ। ਵਜ਼ੀਰ ਸਾਹਿਬ ਤੱਕ ਦਾ ਜ਼ੋਰ ਅਜ਼ਮਾਈ ਹੋ ਚੁੱਕੀ ਹੈ। ਉਹਨੂੰ ਤਾਂ ਮੰਤਰੀ ਜੀ ਦੀ ਵੀ ਨੀਤੀ ਸਮਝ ਨਹੀਂ ਸੀ ਆਈ। ਮੀਟਿੰਗਾਂ ਵਿੱਚ ਉਹ ਡੱਕਾ ਲੇਬਰ ਵੱਲ ਸੁੱਟਦੇ ਸਨ, ਪਰ ਜਾਂਦੇ ਹੋਏ ਮਾਲਕਾਂ ਦੀ ਮਦਦ ਨਾਲ ਦਾ ਇਸ਼ਾਰਾ ਵੀ ਕਰ ਗਏ। ਇਹੋ ਜਿਹੇ ਹਾਲਾਤਾਂ 'ਚ ਪੁਲਿਸ ਲਈ ਤਾਂ ਜੈਸੇ ਥੇ ਵਾਲੀ ਨੀਤੀ ਦੀ ਠੀਕ ਸੀ। ਲੇਬਰ ਦੇ ਲਾਠੀਚਾਰਜ ਹੋਣ ਨਾਲ ਮਸਲਾ ਉਲਝ ਗਿਆ ਸੀ। ਅਖਬਾਰਾਂ 'ਚ ਸੁਰਖੀਆਂ ਆਉਣ ਲੱਗੀਆਂ। ਹੌਲੀ ਹੌਲੀ ਮਸਲਾ ਪਾਰਲੀਮੈਂਟ ਤੱਕ ਕੱਪੜ ਗਿਆ। ਇਸ ਸਾਰੇ ਗੋਰਖ ਧੰਦੇ 'ਚ ਬਘੇਲ ਦਾ ਨਾਂ ਸਭ ਤੋਂ ਵੱਧ ਚਮਕਦਾ ਸੀ। ਇਹੋ ਫਿਕਰ ਵਾਲੀ ਗੱਲ ਸੀ। ਲੇਬਰ ਵਾਲਿਆਂ ਨੇ ਜ਼ਿਲ੍ਹਾ ਪੱਧਰ 'ਤੇ ਰੈਲੀ ਰੱਖੀ ਸੀ। ਜ਼ਰੂਰ ਉੱਥੇ ਕੋਈ ਸਿਆਪਾ ਛਿੜਿਆ ਹੋਣਾ। ਬਘੇਲ ਸਿੰਘ ਤੋਂ ਹੋਰ ਇੰਤਜ਼ਾਰ ਨਾ ਹੋਇਆ। ਉਹਨੇ ਉੱਠ ਕੇ ਪਾਣੀ ਦੇ ਮੂੰਹ 'ਤੇ ਛਿੱਟੇ ਮਾਰੇ ਅਤੇ ਵਰਦੀ ਕੱਸ ਲਈ। ਸੂਰਜ ਦੀਆਂ ਪਹਿਲੀਆਂ ਕਿਰਨਾਂ ਨਾਲ ਹੀ ਉਹਨੇ ਮੋਟਰਸਾਈਕਲ ਸਾਹਿਬ ਦੀ ਕੋਠੀ ਅੱਗੇ ਲਾ ਦਿੱਤਾ। ਕੋਠੀ ਵੜਦਿਆਂ ਉਹਨੇ ਰੀਡਰ ਅਰਦਲੀ ਅਤੇ ਜੀਪ ਦੇ ਡਰਾਈਵਰਾਂ ਨੂੰ 100-100 ਦੇ ਨੋਟ ਦੇ ਦਰਸ਼ਨ ਕਰਾਏ। ਅਰਦਲੀ ਨੇ ਦੌੜ ਕੇ ਨਾਲੇ ਉਹਦੇ ਆਉਂਦੇ ਦੀ ਇਤਲਾਹ ਸਾਹਿਬ ਨੂੰ ਦੇ ਦਿੱਤੀ ਅਤੇ ਨਾਲੇ ਗਰਮ ਗਰਮ ਚਾਹ ਦਾ ਇੱਕ ਪਿਆਲਾ ਪੇਸ਼ ਕੀਤਾ। ਡਰਾਈਵਰ ਨੇ ਯਕੀਨ ਦਵਾਇਆ ਕਿ ਸਾਰੇ ਦਿਨ 'ਚ ਕੋਈ ਡੈਪੂਟੇਸ਼ਨ ਜਾਂ ਬੰਦਾ ਉਹਦੇ ਖਿਲਾਫ ਨਹੀਂ ਭੁਗਤਿਆ। ਰੀਡਰ ਨੂੰ ਬਸ ਇੰਨਾ ਕੁ ਪਤਾ ਸੀ ਕਿ ਮੁੱਖ ਮੰਤਰੀ ਨੇ ਹੜਤਾਲ ਦੀ ਰਿਪੋਰਟ ਮੰਗੀ ਸੀ। ਬਸ ਇਹੋ ਸਿਆਪਾ ਹੋ ਸੋਚਦਾ ਬਘੇਲ ਸਿੰਘ ਮੁਲਾਕਾਤ ਦਾ ਇੰਤਜ਼ਾਰ ਕਰਨ ਲੱਗਾ। ਆ ਬਈ ਝੋਟੇ ਘੁੱਟ ਸਾਹਿਬ ਨੇ ਆਉਂਦੇ ਜਿਵੇਂ ਉੱਥੇ ਇੱਕ ਕਰਾਰਾ ਜਿਹਾ ਥੱਪੜ ਜੜਿਆ। ਸਾਹਿਬ ਦੇ ਮੂੰਹੋਂ ਨਿਕਲੇ ਝੋਟੇ ਘੁੱਟ ਸ਼ਬਦ ਨੂੰ ਸੁਣਦੇ ਉਹਦਾ ਸਲੂਟ ਲਈ ਤਣਿਆ ਹੱਥ ਢਿੱਲਾ ਪੈ ਗਿਆ। ਝੋਟੇ ਘੁੱਟ ਬਘੇਲ ਸਿੰਘ ਤਾਂ ਕਦੋਂ ਦਾ ਮਰ ਗਿਆ। ਹੁਣ ਤਾਂ ਉਹ ਕਿਸੇ ਨੂੰ ਗਾਲ ਤੱਕ ਨਹੀਂ ਕੱਢਦਾ। ਜ਼ਰੂਰ ਕਿਸੇ ਨੇ ਕੁਟਾਪਾ ਚਾੜਨ ਦੀ ਝੂਠੀ ਸ਼ਿਕਾਇਤ ਕੀਤੀ ਹੋਣੀ, ਉਹ ਸੋਚਣ ਲੱਗਾ। ਸਾਹਿਬ ਦਾ ਹੁਕਮ ਸੁਣਨ ਲਈ ਉਹਨੇ ਨੀਵੀਂ ਪਾ ਲਈ। ਪੁਰਾਣੇ ਸਮਿਆਂ ਦੀ ਗੱਲ ਸਾਹਿਬ ਨੇ ਕਿਸੇ ਨੂੰ ਆ ਦੱਸੀ। ਉਦੋਂ ਸੱਚਮੁੱਚ ਉਹ ਝੋਟੇ ਕੁੱਟਦਾ ਹੁੰਦਾ ਸੀ। ਸਮਾਜ 'ਚ ਖਰੂਦ ਪਾਉਣ ਵਾਲੇ ਝੋਟੇ, ਸ਼ਰੀਫ ਗਊਆਂ ਦਾ ਹੱਕ ਖੋਣ ਵਾਲੇ ਸਾਨ, ਅਜਿਹੇ ਕਈ ਨੂੰ ਬਿਲੇ ਲਾ ਕੇ ਉਹ ਸਿਪਾਹੀ ਤੋਂ ਥਾਣੇਦਾਰ ਬਣਿਆ। ਲੋਕ ਉਹਨੂੰ ਰੱਬ ਸਮਝਦੇ ਸਨ। ਸਰਕਾਰੀ ਦਰਬਾਰੇ ਉਹਦੀ ਪੁੱਛ ਹੁੰਦੀ ਸੀ। ਹੁਣ ਤਾਂ ਸਮੇਂ ਨੂੰ ਪੁੱਠਾ ਗੇੜ ਪੈ ਗਿਆ। ਉਹਦੇ ਝੋਟੇ ਕੁੱਟ ਕਰੋੜਪਤੀ ਤੋਂ ਲੈ ਕੇ ਵਜ਼ੀਰ ਤੱਕ ਬਣੇ ਬੈਠੇ ਨੇ। ਹਰ ਥਾਂ ਉਹਨਾਂ ਦੀ ਤੂਤੀ ਬੋਲਦੀ ਹੈ। ਬਘੇਲ ਸਿੰਘ ਦੇ ਕੁੱਟਣ ਲਈ ਗਊਆਂ ਰਹਿ ਗਈਆਂ। ਗਊਆਂ ਕਦੇ ਉਹਨੇ ਕੁੱਟੀਆਂ ਨਹੀਂ, ਇਸੇ ਲਈ ਤਰੱਕੀ ਰੁਕ ਗਈ। ਉਹਦੇ ਮਾਤਹਿੱਤ ਰਹਿ ਚੁੱਕੇ ਛੋਟੇ ਥਾਣੇਦਾਰ 2-2 ਸਟਾਰ ਕੁੱਟ ਕੇ ਇੰਸਪੈਕਟਰ ਬਣ ਗਏ। ਉਹ 10 ਸਾਲਾਂ ਤੋਂ ਉੱਥੇ ਦਾ ਉੱਥੇ ਬੈਠਾ ਹੈ। ਉਹਨੇ ਕਦੇ ਦਿਲ 'ਤੇ ਨਹੀਂ ਲਿਆਂਦੀ। ਉਹਦਾ ਜਦੋਂ ਮਨ ਸਾਫ਼ ਸੀ ਤਾਂ ਤਰੱਕੀਆਂ ਦਾ ਕੀ ਹੈ? ਤੇਰਾ ਮਨ ਸਾਫ਼ ਕਿੱਥੇ ਹੈ? ਤੈਥੋਂ ਝੋਟੇ ਕੁੱਟ ਨਹੀਂ ਖਾਂਦੇ, ਇਸ ਲਈ ਕੁੱਟਣੋਂ ਹਟ ਗਿਆ। ਅਤੇ ਗਊਆਂ ਕੁੱਟਦਾ ਤਾਂ ਨਹੀਂ, ਲੁੱਟਦਾ ਤਾਂ ਹੈ। ਭਾਊਆਂ ਦੀ ਥਾਂ ਬਿਹਾਰੀ, ਜ਼ਿਮੀਂਦਾਰਾਂ ਦੀ ਥਾਂ ਸੀਰੀ, ਆਨੇ ਬਹਾਨੇ ਤੂੰ ਵੀ ਝੋਟਿਆਂ ਦੀ ਪੇਠੀ ਥਾਪੜਦਾ। ਉਸ ਅੰਦਰ ਜਾ ਕੇ ਝੋਟੇ ਕੁੱਟ ਨੇ ਬਘੇਲ ਸਿੰਘ ਨੂੰ ਵੰਗਾਰਿਆ। ਬਈ ਬਘੇਲ ਸਿੰਘ, ਤੇਰੇ ਇਲਾਕੇ 'ਚ ਚੱਲਦੀ ਹੈ ਹੜਤਾਲ, ਖਤਮ ਕਿਉਂ ਨਹੀਂ ਹੋ ਰਹੀ? ਸੈਸ਼ਨ ਬੈਠਣ ਵਾਲਾ ਹੈ। ਮੁੱਖ ਮੰਤਰੀ ਜੀ ਬੜੇ ਪਰੇਸ਼ਾਨ ਹੈ। ਉਹ ਚਾਹੁੰਦੇ ਹੈ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਝਗੜਾ ਜ਼ਰੂਰ ਮੁੱਕ ਜਾਏ। ਜਨਾਬ ਨਾ ਸ਼ੈਲਰਾਂ ਵਾਲੇ ਡੱਕਾ ਸੁੱਟਦੇ ਹੈ, ਨਾ ਲੇਬਰ ਝੁਕਦੀ ਹੈ। ਦਬਵੀਂ ਜੀ ਆਵਾਜ਼ 'ਚ ਉਹਨੇ ਮਜਬੂਰੀ ਦੱਸੀ। ਉਂਝ ਉਹ ਸੁੰਦਰਲਾ ਝੋਟੇ ਕੁੱਟ ਆਖ ਰਿਹਾ ਸੀ ਹੜਤਾਲ ਸ਼ੁਰੂ ਕਰਾਉਣੀ ਜਾਂ ਖਤਮ ਕਰਾਉਣੀ ਪੁਲਿਸ ਦਾ ਕੰਮ ਨਹੀਂ। ਪੁਲਿਸ ਦਾ ਕੰਮ ਅਮਨ ਬਹਾਲ ਕਰ ਰੱਖਣਾ। ਉਹ ਡਿਸਿਪਲਿਨਡ ਫੋਰਸ ਦਾ ਜ਼ਿੰਮੇਵਾਰ ਅਫਸਰ ਹੈ। ਅਫਸਰ ਦੇ ਹੁਕਮ ਦੀ ਪਾਲਣਾ ਕਰਨਾ ਉਹਦਾ ਫਰਜ਼ ਹੈ, ਇਸ ਲਈ ਉਹ ਚੁੱਪ ਰਿਹਾ। ਫਿਰ ਤੂੰ ਝੋਟੇ ਕੁੱਟ ਕਾਹਦਾ ਹੋਇਆ? ਬੜਕਾ ਮਾਰਨ ਵਾਲੇ ਝੋਟੇ 2-4 ਕੁ ਨੇ, ਉਹਨਾਂ 'ਚ ਕੋਈ ਪੁਰਾਣਾ ਨਕਸਲੀ ਹੈ? ਇਹਨਾਂ ਸਭ ਦਾ ਸਫਾਇਆ ਕਰੋ, ਜਿਵੇਂ ਮਰਜ਼ੀ, ਸਾਰੀ ਸਰਕਾਰ ਸਾਡੇ ਨਾਲ ਹੈ। ਬਰਾੜ ਸ਼ੈਲਰਾਂ ਵਾਲੇ ਮੇਰੇ ਰਿਸ਼ਤੇਦਾਰ ਹੈ, ਜਿੰਨੇ ਪੈਸੇ ਚਾਹੀਦੇ ਹੁਣ ਮੇਰਾ ਨਾਂ ਲੈ ਕੇ ਮੰਗਵਾ ਲਏ। ਠੀਕ ਹੈ ਸਰ, ਆਖਦਾ ਬਘੇਲ ਸਿੰਘ ਬਾਹਰ ਆ ਗਿਆ।
ਸਾਹਿਬ ਨੇ ਉਸ ਅੰਦਰਲੇ ਝੋਟੇ ਕੁੱਟ ਨੂੰ ਜਗਾ ਦਿੱਤਾ ਸੀ। ਹੜਤਾਲ ਖਤਮ ਕਰਾਉਣਾ ਉਹਦੇ ਖੱਬੇ ਹੱਥ ਦੀ ਖੇਡ ਸੀ। ਦੋ ਚਾਰ ਝੋਟਿਆਂ ਨੂੰ ਹੱਥ ਫੇਰਨ ਨਾਲ ਮਸਲਾ ਹੱਲ ਹੋ ਜਾਣਾ ਸੀ, ਪਰ ਉਹਦੀ ਅਤੇ ਸਾਹਿਬ ਦੀ ਸੋਚ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਸਾਹਿਬ ਨੂੰ ਭੁੱਖੀ ਮਰਦੀ ਲੇਬਰ ਵਿੱਚੋਂ ਝੋਟਿਆਂ ਦੇ ਅਕਸ ਦਿਖਾਈ ਦਿੰਦੇ ਸਨ ਅਤੇ ਉਹਨੂੰ ਗੁਗੜਾਂ ਵਾਲੇ ਮਾਲਕਾਂ ਵਿੱਚੋਂ ਅਤੇ ਸਾਹਿਬ ਨੂੰ 5 ਪੈਸੇ ਦੀ ਬੋਰੀ ਵੱਧ ਮੰਗਦੀ ਲੇਬਰ ਦੀ ਆਵਾਜ਼ 'ਚ ਝੋਟਿਆਂ ਦੀ ਬੜਕ ਸੁਣਾਈ ਦਿੱਤੀ ਸੀ ਅਤੇ ਉਹਨੂੰ ਮੰਤਰੀਆਂ ਅਤੇ ਅਫਸਰਾਂ ਦੇ ਰਿਸ਼ਤੇਦਾਰ ਮਿਲ ਮਾਲਕਾਂ ਦੀਆਂ ਧਮਕੀਆਂ 'ਚੋਂ ਕਿਸ ਦੀ ਐਨਕ ਦੇ ਸ਼ੀਸ਼ੇ ਧੁੰਦਲੇ ਹਨ ਉਹਨੂੰ ਸਮਝ ਨਹੀਂ ਆ ਰਹੀ। ਬੁਝੇ ਮਨ ਨਾਲ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਅਤੇ ਥਾਣੇ ਵੱਲ ਮੋੜ ਲਿਆ। ਉਹਨੇ ਹਿਸਾਬ ਕਿਤਾਬ ਲਾ ਕੇ ਦੇਖਿਆ, ਰਿਟਾਇਰ ਹੋਣ 'ਚ 2 ਵਰੇ ਰਹਿੰਦੇ ਸੀ। ਸਿਪਾਹੀ ਰਿਟਾਇਰ ਹੋਵੇ ਜਾਂ ਇੰਸਪੈਕਟਰ, ਕੀ ਫਰਕ ਪੈਂਦਾ? ਝੋਟੇ ਕੁੱਟ ਕੇ ਉਹ ਸਿਪਾਹੀ ਤੋਂ ਇੰਸਪੈਕਟਰ ਬਣਿਆ, ਝੋਟੇ ਕੁੱਟਦਾ ਕੁੱਟਦਾ ਮੁੜ ਸਿਪਾਹੀ ਬਣ ਜਾਏ ਤਾਂ ਕਿਹੜਾ ਪਹਾੜ ਗਿਰ ਜਾਣਾ? ਇੰਸਪੈਕਟਰ ਨਾਲੋਂ ਝੋਟੇ ਕੁੱਟ ਬਣ ਕੇ ਰਿਟਾਇਰ ਹੋਣਾ ਚੰਗਾ, ਭਾਵੇਂ ਉਹ ਸਾਰੇ ਰੈਂਕ ਖੁੱਸ ਜਾਣ। ਸਾਰੇ ਰਾਹ ਨੌਜਵਾਨ ਮੁੰਡੇ ਦੇ ਭਾਸ਼ਣ ਉਹਦੇ ਜ਼ਹਿਨ 'ਚ ਗੂੰਜਦੇ ਰਹੇ, ਝੋਟੇ ਅਤੇ ਗਊਆਂ ਦੀ ਸ਼ਨਾਖਤ ਕਰਨ 'ਚ ਉਹਦੀ ਮਦਦ ਕਰਦੇ ਰਹੇ, ਸਮਝਾਉਂਦੇ ਰਹੇ ਕਿ ਚੰਦ ਸਿੱਕਿਆਂ ਦੇ ਮੂੰਹ 'ਚ ਉਹਨੂੰ ਲੋਟੂ ਜਮਾਤ ਦਾ ਮੋਹਰਾ ਨਹੀਂ ਬਣਨਾ ਚਾਹੀਦਾ। ਥਾਣੇ ਤੱਕ ਪੁੱਜਦਿਆਂ ਪੁੱਜਦਿਆਂ ਉਹਦੀਆਂ ਅੱਖਾਂ ਅੱਗੇ ਛਾਈ ਧੁੰਦ ਇੱਕ ਪਾਸੇ ਹਟ ਗਈ, ਉਹਦਾ ਡੋਲਦਾ ਮਨ ਸਥਿਰ ਹੋ ਗਿਆ। ਥਾਣੇ ਪੁੱਜ ਕੇ ਬਘੇਲ ਸਿੰਘ ਸਿੱਧਾ ਆਦਮ ਸ਼ੀਸ਼ੇ ਅੱਗੇ ਜਾ ਖੜੋਤਾ। ਕਈ ਸਾਲਾਂ ਬਾਅਦ ਮੁੜ ਝੋਟੇ ਕੁੱਟ ਦੇ ਉਹ ਦਰਸ਼ਨ ਕਰਨਾ ਚਾਹੁੰਦਾ ਸੀ। ਝੋਟੇ ਕੁੱਟ ਚੜ੍ਹਦੀ ਕਲਾ ਵਿੱਚ ਹੀ ਸੀ। ਉਹਦੀਆਂ ਅੱਖਾਂ ਮੁੜ ਚੀਤੇ ਦੀਆਂ ਅੱਖਾਂ ਵਾਂਗ ਚਮਕਣ ਲੱਗੀਆਂ ਸਨ। ਉਹਦੇ ਫੌਲਾਦੀ ਡੋਲੇ ਕਿਸੇ ਦੀ ਵੀ ਝੋਟੇ ਦੇ ਡਾਂਗ ਫੇਰਨ ਦੀ ਤਾਕਤ ਰੱਖਦੇ ਸਨ। ਝੋਟੇ ਕੁੱਟ ਨੂੰ ਬਘੇਲ ਸਿੰਘ ਦੇ ਮੋਢੇ 'ਤੇ ਲਿਸ਼ਕਦੇ 2 ਸਟਾਰ ਉੱਪਰੇ ਉੱਪਰੇ ਜੇ ਲੱਗੇ। ਵੱਡੀਆਂ ਵੱਡੀਆਂ ਮਿੱਲਾਂ ਦੇ ਮਾਲਕਾਂ, ਮੰਤਰੀਆਂ ਅਤੇ ਅਫਸਰਾਂ ਦੇ ਰਿਸ਼ਤੇਦਾਰਾਂ ਨੂੰ ਕੁੱਟਣ ਵਾਲਾ ਭਲਾ ਕਦੇ 2 ਸਟਾਰਾਂ ਦਾ ਹੱਕਦਾਰ ਰਹਿ ਸਕਦਾ? ਕਦੇ ਵੀ ਨਹੀਂ, ਆਖਦੇ ਬਘੇਲ ਸਿੰਘ ਨੇ ਝੋਟੇ ਕੁੱਟ ਨੂੰ ਧਰਤੀ ਹਿਲਾ ਦੇਣ ਵਾਲਾ ਸਲੂਟ ਮਾਰਿਆ ਅਤੇ 1 ਸਟਾਰ ਲਾ ਕੇ ਜੇਬ 'ਚ ਪਾ ਲਿਆ। ਹੜਤਾਲ ਖਤਮ ਹੋਣ ਦੀ ਸੂਚਨਾ ਦੇ ਨਾਲ ਹੀ ਉਹ ਇਹ ਸਟਾਰ ਵੀ ਸਾਹਿਬ ਦੀ ਟੇਬਲ ਉੱਪਰ ਰੱਖ ਆਏਗਾ। ਧੰਨਵਾਦ।